welcome to our channel, which is Official. तो सारे पढ़ने लिए बैठे हुए तुसी सोचते होंगे पढ़ना नहीं है, कुछ फनी करांगे। तो आज होएगा एक अलग व्लॉग, चैलेंज व्लॉग भी कह सकते हैं, चैलेंज व्लॉग भी कह सकते हैं। स्टडी कर दे मम्मी पापा ते माने। तो आज दे व्लॉग नो सी स्टडी व्लॉग भी, मैंने लगा शायद बोल दूंगी, चैलेंज व्लॉग भी कह सकते हैं, क्विज व्लॉग भी कह सकते हैं। इन्हें आप देखांगे कि साडे दोनों चों कौन किन्नू किन्ना ज्यादा जानता है। साडे पर्सनल एक्सपीरियंस तो असीं कि 8 साल तो ज्यादा हो गए इस रिश्ते दे विच, पर जरूरी नहीं होंदा कि तुसी हर चीज जानते हो, और समटाइम्स तुसी जानते भी होंगे पर करैक्ट नहीं होंगी। तो देखते अच्छ कितों तक जाने हैं। तो ये प्लीज असी तो एक दूजे इस चीज़ के नाल जज नहीं करते, तो होपफुली तुसी भी सानू इस चीज़ के नाल जज नहीं करोगे कि उन्हें ज़्यादा पता है उन्हें घट पता है। मैं 8 साल के बच्चे ने भी नहीं पता, इदा ना सोचो, एक जस्ट फन है, देखते हैं किनू किन्ना ज़्यादा पता है, सिर्फ ये पता करना है। तो नाल तुहानू भी दिखाने किन्ना पता लगता है। तो यह किदा होएगा, मैं क्वेश्चन पूछूंगी, देखते हैं किन्ने क्वेश्चन तक जाने एक शूट के, मैं क्वेश्चन पूछूंगी, उस तो बाद आंसर लिखेंगे तो मैं भी लिखूंगी, ताकि बाद चो ये ना हो कि मैं क्वेश्चन पूछा इन्होंने लिख लिया, तो मैं कह दूं नहीं नहीं मैं अपना आंसर चेंज कर दा, नहीं जो तो मैं क्वेश्चन पूछूंगी मैं भी लिखूंगी, ये भी लिखेंगे, इकट्ठे दिखावांगे, देखांगे कि सामने वाले ने सही दसिया कि गलत दसिया। राइट राइट, तो शुरू कर दे। पहला क्वेश्चन वर्मा जी पूछेंगे, बड़े खराब है, मैनू आप पुरानी वाली कॉपी दी है, आप डिजिटल नवी कॉपी ले ली। मैं मेरा देसी काम इदा इदा वाला अपना इदा जी, इना दा बटन वाला ते मान्या दा उद्दू चली दा देसी काम, मेरा रजिस्टर रख्या होया है ने, पर देसी काम वधिया जी दा सेल मुक जा दे मुक दे दी। चलो नेक्स्ट स्टार्ट द गेम। ओके, फेवरेट प्लेस दसो, तुसी किथे जाना चाहोगे, तुसी अपने बारे पूछना है। चल मेरी फेर नहीं ओ इनु पता, चलो कोई पर दसना रह गईया, क्वेश्चन पूछना है अपना, फिर ही मैं तुम्हें दसूंगी ना कि तुम्हारा फेवरेट। मैं ही लगा मैं दस, तू तुम्हारा फेवरेट प्लेस। हां मैं आख्या फेवरेट प्लेस दस, मेरा वेखो ने मिनट च लिख देना, मेनू पता लिखोगी, तुसी भी लिखो। मंडे तो मेरा पॉइंट नो मैं जे ना ने चेंज किया ते उस तो बाद इन्होंने कदे भी मेनू क्या मैं उठे जाना है क्यों फिर My favorite color. दो भी लिख सकते हैं। ओके लिख सकते हैं। हम सारे ना लिखा लग जाओ, कलर नेम नहीं पूछा। ब्लैक एंड पिंक, राइट। मैं भी ब्लैक ही लिखा। सो वन ऑल, नेक्स्ट योर टर्न। मेरा फेवरेट कलर दसो। ब्लैक पक्का। ब्लैक रेड। ब्लैक मेन है। बट ब्लैक मेन है, सही है। चलो 2-1 और मेरा सेकंड क्वेश्चन। यस। की पूछिए अब। मेरी फेवरेट डिश। कुछ भी ऐसी प्लान नहीं किया होया, इनफैक्ट ये व्लॉग शुरू करने तो पहला सिर्फ 5 मिनट पहला मैं वर्मा जी ने थीम दसिया कि आज दा व्लॉग असी इदा शूट करना है, तो देख लियो।
ਕੋਈ ਕੁਐਸਚਨ ਡਿਸਕਸ ਨਹੀਂ ਕੀਤੇ ਕੀ ਪੁੱਛਨੇ ਆ ਕੁਛ ਨਹੀਂ ਦੱਸਿਆ ਠੀਕ ਹੈ ਤਾਂ ਇੱਕ ਰੈਂਡਮ ਹੈ ਨੋ ਮਾਈ ਯੇ ਵਾਸ ਯੂ ਫਸਟ ਮੈਨੇ ਫਸਟ ਮਮਾ ਹਾਂ ਮਾਨੇ ਫਸਟ ਆ ਗਈ ਬਈ ਓਕੇ ਸ਼ੋ ਡੋਸਾ ਦੇ ਪਾਓ ਭਾਜੀ ਆਲੂ ਵੜੀਆਂ ਲੈ ਇਹ ਕਿੱਦਾਂ ਉਤਰ ਗਈ ਅੰਬਰਸਰੀ ਮਿਰਚਾਂ ਵਾਲੀਆਂ ਬੜੀਆਂ ਹੁੰਦੀਆਂ ਮੇਰੀ ਫੇਵਰੇਟ ਡਿਸ਼ ਆਂਦਾ ਕਿ ਨਹੀਂ ਮੈਨੂੰ ਦੱਸ ਤੂੰ ਜਿੱਥੇ ਜਾਣਾ ਹਾਂ ਅਗਰ ਸਾਊਥ ਇੰਡੀਅਨ ਦੇਖੀਏ ਤਾਂ ਪਸੰਦ ਹੈਗੀ ਹੈ ਚਲੋ ਪੁਆਇੰਟ ਦਿੱਤਾ ਕਿਤੇ ਨਾ ਕਿਤੇ ਸਹੀ ਵੀ ਆ ਕਿਉਂਕਿ ਇਹਨਾਂ ਨੇ ਮੈਨੂੰ ਖਾਂਦਾ ਘੱਟ ਵੇਖਿਆ ਓਕੇ ਅੱਧਾ ਅੱਧਾ ਪੁਆਇੰਟ ਦਿੱਤਾ ਅੱਧਾ ਅੱਧਾ ਨਹੀਂ ਪੂਰਾ ਵਨ ਵਨ ਅੱਧਾ ਅੱਧਾ ਵਨ ਚੱਲ ਕੋਈ ਓਕੇ ਯੂ ਆਰ ਟਰਨ 2 2 ਓਕੇ ਚੱਲ ਮੇਰੀ ਮੇਰੀ ਮਾਨ ਲਿਆ ਦੱਸ ਦੇ ਮੈਨੇ ਫਾ ਮੈਂ ਕੁਐਸਚਨ ਤਾਂ ਚੇਂਜ ਕਰੋ ਮਾਈ ਫੇਵਰੇਟ ਸ਼ੂਜ਼ ਭੱਜ ਕੇ ਲਿਖੂਗੀ ਭੱਜ ਕੇ ਇੰਡੀਆ ਤੋਂ ਕਲਿੱਪ ਬਣਾ ਕੇ ਭੇਜੋ ਪੰਜ ਪੰਜ ਸੱਤ ਸੱਤ ਦਸ ਦਸ ਹਜ਼ਾਰ ਦੇ ਬੂਟ ਐ ਪਏ ਉੱਥੇ ਸੇਲ ਲੱਗੀ ਤੇ ਹੁਣ ਜੇ ਇਹਨਾਂ ਨੇ ਬਦਲਿਆ ਨਾ ਤੇ ਮੰਮੀ ਤੁਸੀਂ ਗਵਾਹ ਹੈ ਕਮੈਂਟ ਕਰਕੇ ਦੱਸਿਓ ਕੀ ਲਿਖਿਆ ਤੁਸੀਂ ਵੁੱਡਲੈਂਡ ਵੇਖਿਆ ਮੈਂ ਜਿੱਤ ਗਈ ਐ ਨਹੀਂ ਇੰਨਾ ਕੁਛ ਪਵਾਤਾ ਮੇਰੇ ਤੋਂ ਹੁਣ ਮੇਰੀ ਟਰਨ ਨੋ ਮੈਂ ਓਕੇ ਮੈਂ MSc IT ਕਿਹੜੇ ਸਾਲ 'ਚ ਕੀਤੀ ਸੀ ਲਾ ਮੈਂ ਤਾਂ ਆਪ ਦੀ ਨਹੀਂ 10th ਯਾਦ ਨਹੀਂ ਕਿੱਥੋਂ ਯਾਦ ਦੱਸੋ ਮਨ ਯਾਦ ਮਾਨਿਆ ਨੂੰ ਯਾਦ ਹੈ ਦੇਖੋ ਲਿਆ ਮੇਰੇ ਹਿਸਾਬ ਨਾਲ 30 ਤੁੱਕਾ ਹੀ ਆ ਚੱਲ ਗਿਆ ਤਾਂ ਚੱਲ ਗਿਆ ਦਾਵੇ ਮੈਨੂੰ ਮੰਮੀ 2011 ਜਾਂ 12 ਚ ਇੱਕ ਆਨਸਰ ਦੇਣਾ 11 ਕਹਿ ਸਕਦੇ ਆ ਰੋਂਗ 2012 12 ਮੈਂ 11-12 ਇਸ ਲਈ ਕਿਹਾ ਕਿਉਂਕਿ 12 ਸਾਡਾ ਵਿਆਹ ਹੋਇਆ ਸੀ ਜਦੋਂ ਇਹਨੇ ਸਟੱਡੀ ਕੰਪਲੀਟ ਕੀਤੀ ਆ ਹਾਂ ਤੇ ਫੇਰ ਇਹ ਤਾਂ ਬਹੁਤ ਈਜ਼ੀ ਸੀ ਜੂਨ ਚ ਮੇਰੇ ਪੇਪਰ ਖਤਮ ਹੋਏ ਤੇ ਅਕਤੂਬਰ ਚ ਮੇਰਾ ਵਿਆਹ ਹੋ ਗਿਆ 12 ਮੈਂ ਹਾਂ 11-12 ਮਤਲਬ ਮੈਂ ਗਲਤ ਨਹੀਂ ਗਾ 11 ਇੱਕ ਉਹ ਆਪਾਂ ਨਹੀਂ 12 ਨਾਂ ਲਿਖਿਆ ਹੁੰਦਾ ਦੈਨ ਮੈਂ ਰੋਂਗ ਸੀ ਵੀ 11 ਲਿਖਿਆ ਜਦੋਂ ਮੈਂ ਪੁੱਛਿਆ ਪਰ ਮੈਂ ਇਹ ਵੀ ਕਹਿਦਾ ਵੀ 12 ਸਾਡਾ ਵਿਆਹ ਹੋਇਆ ਸੀਗਾ ਜਦੋਂ ਇਹਦੀ ਸਟੱਡੀ ਕੰਪਲੀਟ ਹੋਈ ਆ ਤਾਂ ਆਬਵੀਅਸਲੀ ਚਲੋ ਠੀਕ ਹੈ ਮੈਨੂੰ 11 ਨਹੀਂ ਸੀ ਲਿਖਣਾ ਚਾਹੀਦਾ ਨਹੀਂ ਜਦੋਂ ਮੈਂ ਤੁਹਾਨੂੰ ਪੁੱਛਿਆ ਨਾ ਇੱਕ ਦੱਸੋ ਤੁਸੀਂ ਉਦੋਂ ਕਿਹਾ 2012 ਸਭ ਤੋਂ ਪਹਿਲੀ ਫੋਰਨ ਕੰਟਰੀ ਮੈਂ ਕਿਹੜੀ ਘੁੰਮਿਆ ਸੀ ਤੁਸੀਂ ਸਭ ਤੋਂ ਪਹਿਲੀ ਦੋ ਲਿਖ ਸਕਦੇ ਨਹੀਂ ਮਤਲਬ ਜ਼ਰੂਰੀ ਵੀ ਅੰਦਰ ਗਏ ਹੋਵੋ ਸਿਰਫ ਉਸ ਧਰਤੀ ਤੇ ਉਤਰੇ ਹੋਵੋ ਇਹ ਵੀ ਤਾਂ ਹੋ ਸਕਦਾ ਹਾਂ ਕਹਿ ਸਕਦੇ ਆ ਕਹਿ ਸਕਦੇ ਸਿੰਗਾਪੁਰ ਸਿੰਗਾਪੁਰ ਚੇਂਜ ਨਾ ਕਰੇ ਮੈਂ ਡਿਲੀਟ ਨਹੀਂ ਕਰਨ ਦੇਣਾ ਆਏ ਨਾ ਕਰੋ ਅਵੇਖ ਲਓ ਆਏ ਨਾ ਕਰੋ ਪਲੀਜ਼ ਆਏ ਨਾ ਕਰੋ ਤੁਹਾਨੂੰ ਪਤਾ ਹੈ ਮੈਂ ਸਹੀ ਲਿਖਿਆ ਹੈ ਨਾ ਕਰੋ ਮੰਨੇ 14 ਘੰਟੇ ਦਾ ਸਟੇ ਕੀਤਾ ਸੀ ਉੱਥੇ ਇਹਨਾਂ ਨੇ ਆਸਟ੍ਰੇਲੀਆ ਜਾਣ ਤੋਂ ਆਸਟ੍ਰੇਲੀਆ ਜਾਂਦੇ ਹੋਏ ਫਲਾਈਟ ਇਹਨਾਂ ਦੀ ਸਿੰਗਾਪੁਰ ਇਹਨਾਂ ਨੇ 14 ਘੰਟੇ ਦਾ ਸਟੇ ਕੀਤਾ ਸੀ ਮੈਨੂੰ ਪਤਾ ਹੈ ਗੱਲ ਇਹਨਾਂ ਨੇ ਮੈਨੂੰ ਗੱਲ ਬਹੁਤ ਵਾਰ ਸੁਣਾਈ ਹੈ ਸਿੰਗਾਪੁਰ 14 ਘੰਟੇ ਸਟੇ ਸਹੀ ਹੈ ਆਈ ਥਿੰਕ ਅਸੀਂ ਇੱਕ ਦੂਜੇ ਨੂੰ ਕਾਫੀ ਚੰਗੀ ਤਰ੍ਹਾਂ ਜਾਣਦੇ ਹਾਂ ਓਕੇ ਮੈਂ ਪਲੱਸ 2 ਕਿਹੜੇ ਸਕੂਲ ਤੋਂ ਕੀਤੀ ਓਏ ਨੇ ਜੀ ਹੁਣ 3-4 ਸਕੂਲ ਬਦਲੇ ਨੇ ਆ ਮੇਰੇ ਵਾਲੇ ਤਾਂ ਕੰਮ ਐਣੀ ਵੀ ਇੱਕ ਜੀ ਪੜ ਲਿਆ ਹੈਨਾ ਤੁਸੀਂ ਤਾਂ ਐ ਕਰਦੇ ਆ ਰਿਹਾ ਚੋ ਲਿਖ ਕੇ ਦੱਸੋ
ਆ ਰਿਹਾ ਮਾਡਲ ਕਹਿ ਸਕਦੇ ਆ ਆ ਜੇ ਗਲਤ ਹੋਇਆ ਨਾ ਅੱਧਾ ਨਾਮ ਵੀ ਤੇ ਮੈਂ ਨੰਬਰ ਨਹੀਂ ਦੇਣੇ ਇਸ ਵਾਰ ਹਰ ਵਾਰੀ ਅੱਧਾ ਅੱਧਾ ਨੰਬਰ ਲੈ ਲੈ ਆ ਰਿਹਾ ਮਾਡਲ ਸਕੂਲ ਮੋਗਾ ਸਹੀ ਹੈ ਆਲੋ ਕੋ ਜਿਹੜੀਆਂ ਮੇਰੀਆਂ ਫਰੈਂਡਸ ਮੇਰਾ ਵਲੌਗ ਦੇਖਦੀਆਂ ਪਈਆਂ ਕਰੈਕਟ ਕਰ ਦਿਓ ਮੈਂ ਆ ਰਿਹਾ ਗਰਲਸ ਸਕੂਲ ਚ ਪੜੀਆਂ ਨਾ ਕਿ ਆ ਰਿਹਾ ਮਾਡਲ ਆ ਰਿਹਾ ਮਾਡਲ 10th ਤੱਕ ਹੈ ਪਲੱਸ ਕੋਵਿਡ ਹੈ ਆ ਰਿਹਾ ਗਰਲਸ ਪਲੱਸ 1 ਪਲੱਸ 2 ਹੀ ਹੈ ਚਲੋ ਯਾਰ ਮੈਨੂੰ ਥੋੜੀ ਪਤਾ ਵੀ ਤੁਹਾਡਾ ਆਈ ਥਿੰਕ ਉਹ ਆ ਮੈਨੂੰ ਤਾਂ ਆ ਰਿਹਾ ਪਤਾ ਵੀ ਆ ਰਿਹਾ ਚੁ ਕੀਤੀ ਹੈ ਦੈਟਸ ਇਟ ਹੈ ਨਹੀਂ ਹੁੰਦਾ ਸੋ ਨੋ ਇਸ਼ੂ ਹੁਣ ਇੱਕ ਪੁਆਇੰਟ ਤੁਹਾਡਾ ਘਟਿਆ ਨਹੀਂ ਨਹੀਂ ਘਟਿਆ ਨਹੀਂ ਘਟਿਆ ਘਟਿਆ ਨੋ ਨੋ ਤੁਸੀਂ ਦੇਖ ਸਕਦੇ ਹੋ ਮੈਂ ਹਰ ਵਾਰੀ ਅੱਧਾ ਪੁਆਇੰਟ ਅੱਧਾ ਪੁਆਇੰਟ ਗੱਲ ਸੁਣੋ ਵਿਆਹ ਤੋਂ ਪਹਿਲਾਂ 11 12 ਲਿਖਤਾ ਰੈੱਡ ਕੋਈ ਨਹੀਂ ਬੰਦਾ ਨਹੀਂ ਇਹ ਜੱਜ ਕਰ ਸਕਦਾ ਕਿ ਵਿਆਹ ਤੋਂ ਪਹਿਲਾਂ ਉਹ ਸੀ ਜਾਂ ਇਕੱਲਾ ਉਹ ਸੀ ਜਾਂ ਤੁਸੀਂ ਵਿਆਹ ਤੋਂ ਕਿੰਨੇ ਸਾਲ ਪਹਿਲਾਂ ਆਸਟ੍ਰੇਲੀਆ ਗਏ ਸੀ ਮੈਂ ਫੇਰ ਵੀ ਦੱਸਿਆ ਸਾਰੀ ਸਟੋਰੀ ਵੀ 14 ਘੰਟੇ ਦੀ ਹੈ ਦੇਖੋ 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 ਮਾਨਿਆ ਮਾਨਣ ਵੀ ਸਟੇ ਕੀਤਾ ਹੁਣ ਮੇਰੀ ਵਾਰੀ ਇਹ ਤਾਂ ਨਾ ਤੁਸੀਂ ਨਾ ਪਿਛਲੇ ਵਲੌਗ ਚ ਕਿਹਾ ਸੀ ਭਾਜੀ ਜਿੱਤੇ ਭਾਜੀ ਜਿੱਤੇ ਹੁਣ ਸੱਚੀ ਦੱਸੋ ਸਾਰੇ ਜਿੰਨੇ ਵੀ ਦਰਸ਼ਕ ਆ ਸਬਸਕ੍ਰਾਈਬਰ ਆ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਥੈਂਕ ਯੂ ਤੁਸੀਂ ਸਹੀ ਸੀਗੇ ਪਰ ਇਹ ਵੀ ਗੱਲ ਸਹੀ ਆ ਵੀ ਮੈਨੂੰ ਆ ਰਹੀ ਆ ਪਤਾ ਮੈਨੂੰ ਇਹ ਨਹੀਂ ਸੀ ਪਤਾ ਕਿ ਉਹ ਤੁਸੀਂ ਦੇਖੋ ਮੇਰਾ ਵਿਚਾਰੀ ਦਾ ਦਿਲ ਹਨਾ 11 12 ਅੱਛਾ ਚੱਲ ਲੈ ਲੋ ਕੋਈ ਗੱਲ ਨਹੀਂ ਸੈਸ਼ਨ ਸੀ ਆ ਰਿਹਾ ਚੱਲ ਲੈ ਲੋ ਮੈਂ ਹਰ ਵਾਰੀ ਦੇਈ ਜਾਨੀ ਆ ਮੇਰਾ ਦੇਖੋ ਰੱਖੋ ਆ ਦੇ ਪੁਆਇੰਟ ਕੋਲੇ ਰੱਖੋ ਲੋੜ ਨਹੀਂ ਸਾਨੂੰ ਓਕੇ ਹਾਂ ਸਾਰੇ ਪੁਆਇੰਟਸ ਮੇਰੇ ਓਕੇ ਚਲੋ ਕੁਐਸਚਨ ਤੁਸੀਂ ਰੱਖੋ ਲਾਸਟ ਕੁਐਸਚਨ ਹੈ ਬਸ ਲਾਸਟ ਲਾਸਟ ਪੁੱਛਾਂਗੇ ਯੈਸ ਯੈਸ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਏਗੀ ਫਿਰ ਬਹੁਤ ਹੀ ਯੰਮੀ ਫਸਟ ਟਾਈਮ ਮੈਂ ਕਿਹੜੇ ਬੀਚ ਤੇ ਗਿਆ ਸੀ ਕਿੰਨਾ ਚਿਰ ਲਾਇਆ ਸੀ ਉੱਤੇ ਕੀ ਮੈਂ ਉੱਤੇ ਸਵੀਮਿੰਗ ਕੀਤੀ ਸੀ ਕਿ ਨਹੀਂ ਇੱਕ ਕੁਐਸਚਨ ਗਿਆ ਐਸੇ ਨਹੀਂ ਕਰਨੋਂ ਨਹੀਂ ਗਿਆ ਕਿਹੜੇ ਬੀਚ ਤੇ ਗਿਆ ਸੀ ਪੀਪੀ ਸੌਰੀ ਮੈਂ ਜਿੱਤ ਗਿਆ ਮੇਰਾ ਕੁਐਸਚਨ ਪਿਆ ਹੈ ਭੁੱਲ ਗਏ ਇਹਨਾਂ ਨੇ ਤਿਕੜਮ ਜਿਹੜੀ ਖੇਡੀ ਹੈ ਨਾ ਨਹੀਂ ਨਹੀਂ ਇਹ ਭੁੱਲ ਗਏ ਚਲੋ ਆਪਾਂ ਚੇਂਜ ਕਰ ਦਿੰਨੇ ਨਾ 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 ਤਿਕੜਮ ਲਾਈ ਨਾ ਮੈਂ ਵੀ ਤਿਕੜਮ ਲਾਉਂਗੀ ਚਲੋ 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 ਇੱਕ ਮਿੰਟ ਥੋੜਾ ਜਿਹਾ ਟਾਈਮ ਤੇ ਉਹ ਹੋ ਮਾਨੇ ਗਲਤ ਫੇਰ ਹੋ ਗਿਆ ਮੇਰੇ ਤੋਂ ਜਲਦੀ ਹੁਣ ਮੈਂ ਤਾਂ ਕਹਿੰਦੀ ਤਾਂ ਮੈਨੂੰ ਪਤਾ ਨਹੀਂ ਵੈਸੇ ਹੀ ਦੱਸ ਦੋ ਲਿਖਣ ਦੀ ਲੋੜ ਹੀ ਨਹੀਂ ਮੰਨੇ ਹੋੜੀ ਤੁਸੀਂ ਹੋੜੀ ਨਹੀਂ ਇਹ ਕੀ ਹੋ ਗਿਆ ਕਲਿੱਪ ਬਹੁਤ ਲੰਬਾ ਓਕੇ ਓਕੇ ਨੋ ਪ੍ਰੋਬਲਮ ਮੈਂ ਗਿਆ ਸੀਗਾ ਜੀ ਆਸਟ੍ਰੇਲੀਆ ਦੇ ਸੈਂਟ ਕਿਲਡਾ ਬੀਚ ਤੇ ਮੈਂ ਸੋਚਦੀ ਪਈ ਸੀ ਕੁਛ ਕਿਲਡਾ ਕਿਲਡਾ ਕਰਕੇ ਪਰ ਮੈਨੂੰ ਦਿਮਾਗ ਚ ਨਾ ਲਾਸਟ ਮੇਰੀ ਟਰਨ ਠੀਕ ਹੈ ਨੋ ਬਈ ਹਣੇ ਮੈਨੂੰ ਕਿਸ ਦੱਸਤਾ ਮੇਰੇ ਐਮਐਸਸੀ ਆਈਟੀ ਦੇ ਵਿੱਚੋਂ ਫਾਈਨਲਸ ਕਿੰਨੇ ਨੰਬਰ ਸੀ ਓਵਰਆਲ ਟੋਟਲ ਕਿੰਨੇ ਨੰਬਰ ਸੀ ਸਾਰੇ ਪਰਸੈਂਟੇਜ ਐਮਐਸਸੀ ਆਈਟੀ ਚੋਂ ਕਿੰਨਾ ਪਰਸੈਂਟੇਜ ਸੀ 52 ਨੀਅਰ ਅਬਾਊਟ ਤੁਸੀਂ ਮੈਨੂੰ ਐਵਰੇਜ ਸਟੂਡੈਂਟ ਸਮਝ ਰੱਖਿਆ 72 ਬਸ ਗਿਆ ਗਿਆ ਇਟ ਵਾਸ 82% ਇਨ ਐਮਐਸਸੀ ਆਈਟੀ ਚਲੋ ਮਤਲਬ 52 72 ਜੇ ਮੈਂ 82 ਤੇ ਵੀ ਜਾਂਦਾ ਤਾਂ ਚਲੋ ਓਕੇ ਸੀ ਪਰ ਕੋਈ ਸ਼ੌਕ ਨਹੀਂ ਫਿਰ ਮੈਨੂੰ ਮੰਨਣਾ ਪੈਣਾ ਸੀ ਚਲ ਅਖੀਰ ਤਾਂ ਕਹਿ ਦਿੱਤਾ ਸ਼ੁਕਰ ਇਹਨਾਂ ਨੇ ਨਹੀਂ ਕਿਹਾ ਨਹੀਂ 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 ਤਾਂ ਹੋਰ ਦੱਸੋ ਹੁਣ ਅੱਜ ਦਾ ਵਲੌਗ ਕਿੱਦਾਂ ਲੱਗਿਆ ਕੁਐਸਚਨਸ ਹੋਰ ਬਹੁਤ ਹੈ ਪਰ ਕਲਿੱਪ ਆਲਰੇਡੀ 13 14 ਮਿੰਟ ਦਾ ਹੋ ਚੁੱਕਿਆ ਹੈ ਜ਼ਿਆਦਾ ਲੰਬਾ ਨਾ ਕਰਦੇ ਹੋਏ ਸੱਚ ਸੱਚ ਦੱਸਿਓ ਹੁਣ ਅੱਜ ਕੌਣ ਜਿੱਤਿਆ ਦੇਖ ਲਓ ਹੁਣ ਅੱਜ ਤਾਂ ਮੈਂ ਕਿੰਨੇ ਦਿੱਤੇ ਹੈ ਲੈ ਜਾਓ ਲੈ ਜਾਓ ਲੈ ਜਾਓ ਲਾਸਟ ਪੁਆਇੰਟ ਇਹਨਾਂ ਨੇ ਮੇਰੇ ਤੋਂ ਖਿੱਚਿਆ ਮੈਂ ਵੀ ਖਿੱਚ ਲਿਆ ਤਾਂ ਸਾਡਾ ਅਸੀਂ ਮਾਨੇ ਨੂੰ ਕਾਪੀ ਇਸ ਲਈ ਦੇ ਕੇ ਬਿਠਾਇਆ ਸੀ ਤਾਂ ਕਿ ਸਾਨੂੰ ਪਲੇ ਕਰਨ ਦਾ ਵੀ ਅਦਰਵਾਈਜ਼ ਹੀ ਕੈ ਨਾਟ ਤਾਂ ਠੀਕ ਹੈ ਹੁਣ ਆਪਾਂ ਮਿਲਦੇ ਅਗਲੇ ਵਲੌਗ ਦੇ ਵਿੱਚ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਥੈਂਕ ਯੂ ਜੇ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਲਾਈਕ ਕਰਿਓ ਕਮੈਂਟ ਕਰਿਓ ਅਤੇ ਸ਼ੇਅਰ ਕਰਿਓ ਵੀਡੀਓ ਨੂੰ ਜੇ ਤੁਹਾਨੂੰ ਪਸੰਦ ਆਈ ਹੋਵੇ ਪਲੀਜ਼ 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 ਸਬਸਕ੍ਰਾਈਬ ਕਰ ਲਿਆ ਕਰੋ ਤੁਸੀਂ ਸਬਸਕ੍ਰਾਈਬ ਹੀ ਨਹੀਂ ਕਰਦੇ ਸਿਰਫ ਵੀਡੀਓ ਦੇਖ ਕੇ ਛੱਡ ਦਿੰਦੇ ਹੋ ਪਤਾ ਨਹੀਂ ਬੈਲ ਲਾ ਕੇ ਟੋਪੀ ਹੈ ਨਾ ਨੱਪ ਦਿਓ ਅਤੇ ਆਲ ਨੱਪ ਦਿਓ ਤਾਂ ਓਕੇ ਮਨੀ ਸੇ ਬਾਏ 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 ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਵਿੱਚ ਟਿਲ ਦੈਨ ਵਾਚ ਬਾਕੀ ਸਾਰੀਆਂ ਵੀਡੀਓਜ਼